ਸੜਕ ਹਾਦਸੇ ਨੇ ਉਜਾੜ ਦਿੱਤਾ ਹੱਸਦਾ ਵੱਸਦਾ ਘਰ। ਹਾਦਸੇ ਚ ਇੱਕੋ ਪਰਿਵਾਰ ਦੇ ਚਾਰ ਜੀਆਂ ਦੀ ਮੌਤ। ਹਾਦਸੇ ਚ ਮਾਂ ਅਤੇ ਨਵਵਿਆਹੇ ਜੋੜੇ ਦੀ ਮੌਤ। ਕੈਨੇਡਾ ਤੋਂ ਆਈ ਇੱਕ ਸਾਲ ਦੀ ਭਾਣਜੀ ਦੀ ਗਈ ਜਾਨ। ਰਾਜਸਥਾਨ ਦੇ ਗੰਗਾਨਗਰ ਚ ਹੋਏ ਇਸ ਭਿਆਨਕ ਸੜਕ ਹਾਦਸੇ ਨੇ ਹੱਸਦੇ ਵੱਸਦੇ ਪਰਿਵਾਰ ਨੂੰ ਮਿੰਟਾਂ ਚ ਉਜਾੜ ਕੇ ਰੱਖ ਦਿੱਤਾ। ਇਸ ਸੜਕ ਹਾਦਸੇ ਚ ਇੱਕੋ ਘਰ ਦੇ ਚਾਰ ਜੀਆਂ ਦੀ ਮੌਤ ਹੋ ਗਈ ਹੈ ਤੇ ਇੱਕ ਗੰਭੀਰ ਰੂਪ ਚ ਜ਼ਖਮੀ ਹੈ, ਜਿਸ ਨੂੰ ਗੰਗਾਨਗਰ ਦੇ ਹੀ ਹਸਪਤਾਲ ਚ ਭਰਤੀ ਕਰਵਾਇਆ ਗਿਆ। ਐਕਸਯੂਵੀ ਗੱਡੀ ਚ ਸਵਾਰ ਸੂਰਜ ਸਿੰਘ ਤੇ ਉਸਦੀ ਪਤਨੀ, ਮਾਂ ਤੇ ਇੱਕ ਸਾਲ ਦੀ ਭਾਣਜੀ ਦੀ ਮੌਤ ਹੋ ਗਈ ਹੈ ਤੇ ਸੂਰਜ ਦੀ ਭੈਣ ਗੰਭੀਰ ਰੂਪ ਚ ਜ਼ਖਮੀ ਹੋ ਗਈ ਹੈ। ਦੱਸਣਾ ਬਣਦਾ ਹੈ ਕਿ ਇਹ ਪਰਿਵਾਰ ਰਾਜਸਥਾਨ ਦੇ ਗੰਗਾਨਗਰ ਚ ਪੈਂਦੇ ਪਿੰਡ ਪਦਮਪੁਰ ਚ ਰਹਿੰਦੀ ਆਪਣੀ ਭੂਆ ਨੂੰ ਮਿਲਣ ਗਿਆ ਸੀ, ਪਰ ਜਦੋਂ ਇਹ ਪਰਿਵਾਰ ਵਾਪਸ ਪਰਤ ਰਿਹਾ ਸੀ ਤਾਂ ਗੰਗਾਨਗਰ ਦੇ ਪਿੰਡ ਚੂਨਾਵੜ ਚ ਬੱਸ ਤੇ ਐਕਸਯੂਵੀ ਗੱਡੀ ਦੀ ਭਿਆਨਕ ਟੱਕਰ ਹੋ ਜਾਂਦੀ ਹੈ ਤੇ ਇਹ ਪਰਿਵਾਰ ਖਤਮ ਹੋ ਜਾਂਦਾ ਹੈ। ਕਾਰ ਚਾਲਕ ਮ੍ਰਿਤਕ ਸੂਰਜ ਦਾ ਵਿਆਹ 2 ਮਹੀਨੇ ਪਹਿਲਾਂ ਹੀ ਹੋਇਆ ਸੀ ਤੇ ਸੂਰਜ ਦੀ ਭੈਣ ਮਨਵੀਰ ਕੌਰ ਕੈਨੇਡਾ ਤੋਂ ਆਈ ਸੀ, ਜਿਸਦੇ ਨਾਲ ਉਸਦੀ 1 ਸਾਲ ਦੀ ਬੇਟੀ ਵੀ ਸੀ। ਇਹ ਪਰਿਵਾਰ ਮੋਗਾ ਦੇ ਬਾਗਾ ਪੁਰਾਣਾ ਦੇ ਪਿੰਡ ਨੱਥੂ ਵਾਲਾ ਗਰਬੀ ਦਾ ਰਹਿਣ ਵਾਲਾ ਸੀ ਤੇ ਜਿਵੇਂ ਹੀ ਪਿੰਡ ਵਾਸੀਆਂ ਨੂੰ ਇਸ ਹਾਦਸੇ ਦਾ ਪਤਾ ਲੱਗਾ ਤਾਂ ਪੂਰੇ ਪਿੰਡ 'ਚ ਸੋਗ ਦੀ ਲਹਿਰ ਛਾ ਗਈ। ਮ੍ਰਿਤਕ ਸੂਰਜ ਸਿੰਘ ਆਪਣੇ ਮਾਤਾ ਪਿਤਾ ਦਾ ਇਕਲੌਤਾ ਪੁੱਤ ਸੀ। ਉੱਥੇ ਹੁਣ ਸੂਰਜ ਦੇ ਪਰਿਵਾਰ 'ਚ ਹੁਣ ਉਹਨਾਂ ਦੇ ਇਕੱਲੇ ਪਿਤਾ ਹੀ ਰਹਿ ਗਏ ਨੇ ਤੇ ਚਾਰਾਂ ਦੀਆਂ ਮ੍ਰਿਤਕ ਦੇਹਾਂ ਨੂੰ ਮੋਗਾ ਦੇ ਸਿੰਘਾਵਾਲਾ 'ਚ ਮ੍ਰਿਤਕ ਦੇ ਸੰਭਾਲ ਘਰ 'ਚ ਰੱਖ ਦਿੱਤਾ ਗਿਆ। ਕੈਨੇਡਾ ਤੋਂ ਉਹਨਾਂ ਦੇ ਰਿਸ਼ਤੇਦਾਰ ਆਉਣ ਤੋਂ ਬਾਅਦ ਹੀ ਸੰਸਕਾਰ ਕੀਤਾ ਜਾਵੇਗਾ। ਇਹ ਜੀ ਹਾਦਸਾ ਪਰਸੋਂ 'ਚ ਉੱਥੇ ਇਹ ਮੇਰੇ ਕੋਲੋਂ ਤੁਰਦੇ ਇੱਥੇ ਜਾਂਦੇ ਘਰੋਂ, ਮੈਂ ਇਹਨਾਂ ਦੇ ਕੋਲ ਹੀ ਸੀ ਅਤੇ ਇਹ ਇੱਥੇ 2-3 ਦਿਨ ਰਹਿਣ ਵਾਸਤੇ ਗਏ ਸੀਗੇ। ਇਹਨਾਂ ਨੇ ਉੱਥੇ 3 ਦਿਨ ਰਹਿਣਾ ਸੀ ਕਿਉਂਕਿ ਵਿਆਹ ਦਾ ਮਾਹੌਲ ਸੀਗਾ, ਵਿਆਹ ਦੇ ਉਮਰੋਂ ਇਹ ਗਏ ਨਹੀਂ ਸੀ। ਵਿਆਹ ਦੀ ਖੁਸ਼ੀ ਦੇ ਵਿੱਚ ਆਪਦੀ ਭੂਆ ਕੋਲ ਗਏ ਸੀਗੇ, ਮੁੰਡਾ ਗਿਆ ਸੀਗਾ। ਇਹ 5 ਜੀ ਸੀ ਗੱਡੀ ਦੇ ਵਿੱਚ ਅਤੇ ਕੱਲ੍ਹ ਇਹਨਾਂ ਨੇ ਆਉਣਾ ਤਾਂ ਨਹੀਂ ਸੀ, ਪਰ ਕੁਦਰਤ ਲੈ ਆਈ ਇਹਨਾਂ ਨੂੰ ਉੱਥੋਂ, ਕਿਉਂਕਿ ਜਿਹੜਾ ਗੱਲ ਹੋਣੀ ਹੋਵੇ ਉਹ ਕੁਦਰਤ ਕਰਦੀ, ਸਾਰਾ ਕੁਛ ਕਰਦੀ ਹੈ। ਜਦੋਂ ਇਹ 1:30 ਵਜੇ ਉੱਥੇ ਆਏ ਆ, ਇਹ ਗੰਗਾਨਗਰ ਤੋਂ ਪਿੱਛੇ ਸੀਗੇ, ਉੱਥੇ ਇੱਕ ਬੱਸ ਆ ਜਿਹੜੀ ਉਹ ਇੱਕ ਟਰਾਲੇ ਨੂੰ ਓਵਰਟੇਕ ਕਰਦੀ ਹੋਈ ਇਹਨਾਂ ਦੀ ਗੱਡੀ ਨੂੰ ਤੜ ਦਿੰਦੀ ਹੈ ਅਤੇ ਇਹਨਾਂ ਦੇ ਵਿੱਚੋਂ 4 ਜਣਿਆਂ ਦੀ ਤਾਂ ਮੌਕੇ 'ਤੇ ਮੌਤ ਹੋ ਜਾਂਦੀ ਹੈ। 1 ਜਣਾ ਹਜੇ ਗੰਭੀਰ ਜ਼ਖਮੀ ਹੈ ਜੋ ਕਿ ਗੰਗਾਨਗਰ ਹਸਪਤਾਲ ਦੇ ਵਿੱਚ ਹੈ। ਕੌਣ ਕੌਣ ਸੀਗਾ ਜੀ ਗੱਡੀ ਦੇ ਵਿੱਚ? ਹਾਂਜੀ, ਗੱਡੀ ਦੇ ਵਿੱਚ ਕੌਣ ਕੌਣ ਸੀ? ਇੱਕ ਤਾਂ ਸੂਰਜਵੀਰ ਸੀ, ਇੱਕ ਉਹਦੀ ਪਤਨੀ ਸੀ, ਇੱਕ ਉਹਦੀ ਮਾਤਾ ਸੀ ਅਤੇ ਇੱਕ ਉਹਦੀ ਭੈਣ ਸੀ ਅਤੇ ਇੱਕ ਉਹਦੀ ਭਾਣਜੀ ਸੀ। ਕਹਿੰਦੇ ਸੂਰਜ ਦਾ ਵਿਆਹ ਵੀ ਹੁਣੇ ਹੋਇਆ? ਬਸ 2-3 ਮਹੀਨੇ ਹੋਏ ਵਿਆਹ ਹੋਏ ਨੇ। ਉੱਥੇ ਕਿਹਦੇ ਕੋਲ ਗਿਆ ਸੀ, ਕਿਹੜੇ ਪਿੰਡ ਗਿਆ? ਆਪਦੀ ਪਿੰਡ ਪਦਮਪੁਰ, ਇਹਦੀ ਭੂਆ ਹੈ ਸੂਰਜਵੀਰ ਦੀ। ਗੱਡੀ ਆਪ ਹੀ ਚਲਾ ਰਹੇ ਸੀ? ਗੱਡੀ ਆਪ ਹੀ ਚਲਾਉਂਦਾ ਸੀ, ਗੱਡੀ ਆਪ ਹੀ ਲੈ ਗਿਆ ਸੀ। ਸਰ ਕਾਰਨ ਕੀ ਰਿਹਾ ਐਕਸੀਡੈਂਟ ਦਾ? ਕਾਰਨ ਉਹ ਜੋ ਟਰਾਲਾ ਸੀ ਤੂੜੀ ਵਾਲਾ, ਉਹਨੇ ਵੇਖਿਆ ਹੀ ਨਹੀਂ ਅੱਗੇ ਗੱਡੀ ਆਉਂਦੀ, ਉਹਨੇ ਪਤਾ ਨਹੀਂ ਫੋਨ ਵੇਦਾ ਪਤਾ ਨਹੀਂ ਕੀ ਕਰਦਾ, ਉਹਨੇ ਉੱਤੋਂ ਦੀ ਘੁਮਾਤੀ ਬਸ, ਉਹਨ ਤੋਂ ਦੀ ਘੁਮਾਤੀ ਉਹਨੇ। ਗੱਡੀ ਉਹਦੇ ਨੇੜੇ ਸੀਗੀ ਟਰਾਲੇ ਦੇ। ਜਿਹੜੀ ਭਾਣਜੀ ਸੀ ਉਹਦੀ ਉਮਰ ਕਿੰਨੀ? ਭਾਣਜੀ ਤਾਂ ਜਿਹੜੀ ਛੋਟੀ ਭਾਣਜੀ ਉਹ ਤਾਂ ਐਵੇਂ ਸੀਗੀ ਸਾਲ ਦੀ। ਭੈਣ ਬਾਹਰੋਂ ਆਈ ਸੀਗੀ? ਭੈਣ ਬਾਹਰੋਂ ਆਈ ਸੀ। ਡੈਡ ਬੋਡੀ ਆ ਗਈ ਜੀ? ਡੈਡ ਬੋਡੀਆਂ ਸਿੰਘ ਵਾਲੇ ਰਸਤੇ। ਭੈਣ ਕਿਵੇਂ ਜੀ ਮਨਵੀਰ? ਭੈਣ ਕਿਵੇਂ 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 ਉਹਦੇ ਹਾਲਾਤ? ਠੀਕ ਹੈ, ਖਤਰੇ ਤੋਂ ਬਾਹਰ? ਹਾਂ, ਖਤਰੇ ਤੋਂ ਬਾਹਰ ਆ, ਜਾਣੀ ਹਜੇ ਤੱਕ ਤਾਂ ਜਾਣੀ ਫੋਨ ਫਾਨ ਆਉਂਦੇ ਠੀਕ ਹੈ। ਵੀ ਇੱਕ ਲੱਤ ਟੁੱਟੀ ਉਹਦੀ ਅਤੇ ਇੱਕ ਬਾਂਹ ਟੁੱਟੀ।